ਥੋੜੀ ਜਿਹੀ ਰਿਕਾਰਡਿੰਗ ਨਾਲ ਸੋਚਿਆ ਆਈਫੋਨ ਨਾਲ ਕਰ ਲਈ ਜਾਏ, ਇਹਦਾ ਸਿਨੇਮੈਟਿਕ ਮੋਡ ਬਹੁਤ ਵਧੀਆ। ਮੇਬੀ ਦਿਸ ਇਜ਼ ਗੋਇੰਗ ਟੂ ਬੀ ਦ ਸ਼ਾਟ। ਕਿੱਥੋਂ ਸ਼ੁਰੂ ਕਰਾਂਗੇ? ਚੀਅਰਸ ਕਾਫੀ ਦੇ ਨਾਲ, ਚੀਅਰਸ ਨਵੇਂ ਦਿਨ ਦੀ ਸ਼ੁਰੂਆਤ ਨਵੀਂ ਵੀਡੀਓ ਦੇ ਨਾਲ। ਅਤੇ ਅੱਜ ਆਪਾਂ ਪਹੁੰਚ ਗਏ ਹਾਂ ਯੂ ਐੱਸ ਏ ਦੀ ਮਿਊਜ਼ਿਕ ਕੈਪੀਟਲ ਦੇ ਵਿੱਚ, ਟੈਨਸੀ। ਅਤੇ ਟੈਨਸੀ ਦੇ ਨੈਸ਼ਵਿਲ ਸ਼ਹਿਰ ਨੂੰ ਮਿਊਜ਼ਿਕ ਕੈਪੀਟਲ ਕਿਹਾ ਜਾਂਦਾ ਯੂ ਐੱਸ ਏ ਦੀ। ਅਤੇ ਅੱਜ ਪਹਿਲਾ ਹੀ ਦਿਨ ਆ ਆਪਣਾ, 600 ਮੀਲ ਦਾ ਰੋਡ ਟ੍ਰਿਪ ਸੀਗਾ, 10 ਘੰਟੇ ਲੱਗੇ ਸਾਨੂੰ ਵਰਜੀਨੀਆ ਤੋਂ ਇੱਥੇ ਪਹੁੰਚਣ ਲਈ। ਅਤੇ ਇੱਥੇ ਆਪਾਂ ਏਅਰਬੀਐਨਬੀ ਰੈਂਟ ਕੀਤਾ, ਅਤੇ ਅੱਜ ਸ਼ਹਿਰ ਵੇਖਣਾ ਜਾ ਕੇ। ਕਾਫੀ ਸਾਰੇ ਮਿਊਜ਼ੀਅਮਸ ਨੇ, ਅਤੇ ਇੱਥੇ ਦਾ ਫਰਾਈਡ ਚਿਕਨ ਬੜਾ ਮਸ਼ਹੂਰ ਆ, ਸੁਣਿਆ ਬਹੁਤ ਕੁਛ ਆ। ਬਾਕੀ ਪਤਾ ਲੱਗ ਜਾਏਗਾ ਵੇਖ ਕੇ ਜਾਂ ਟੇਸਟ ਕਰਕੇ ਕਿੱਦਾਂ ਦਾ। ਨਾਲੇ ਅੱਜ ਮੇਰੇ ਨਾਲ ਪਾਪਾ, ਇੱਕ ਲਾਗੇ ਏਅਰਪੋਰਟ ਆ ਇੱਥੇ, ਅਤੇ ਐਵਰੀ 5-10 ਮਿੰਟਸ ਯੂ ਸੀ ਦਾ ਪਲੇਨਸ। ਬਟ ਨਾਲ ਪਾਪਾ, ਚਾਚਾ ਜੀ ਅਤੇ ਮਾਈ ਕਜ਼ਨ, ਮਾਈ ਫਰੈਂਡ, ਦੇ ਆਰ ਹੇਅਰ, ਉਹ ਨਾਲ ਆਏ ਆ ਬੋਇਜ਼ ਟ੍ਰਿਪ। ਬਾਕੀ ਚੱਲ ਕੇ ਵੇਖਦੇ ਹਾਂ ਸ਼ਹਿਰ ਕਿੱਦਾਂ ਦਾ। ਹਾਂਜੀ, ਬੈਕ ਇਨ ਡਾਊਨ ਟਾਊਨ। ਅਤੇ ਥੋੜ੍ਹੀ ਜਿਹੀ ਆਪਾਂ ਜਲਦੀ ਆ ਗਏ ਕਿਉਂਕਿ ਜਿਹੜੀ ਫਰਾਈਡ ਚਿਕਨ ਵਾਲੀ ਜਗ੍ਹਾ ਇੱਥੇ ਘੰਟੇ ਘੰਟੇ, 2-2 ਘੰਟੇ ਦੀ ਕਈ ਵਾਰੀ ਵੇਟ ਕਰਨੀ ਪੈਂਦੀ ਹੈ। 11 ਵਜੇ ਖੁੱਲ੍ਹਦੇ ਆ, ਅਤੇ ਹੁਣ ਉੱਥੇ ਵਾਕ ਕਰਕੇ ਜਾ ਰਹੇ ਹਾਂ। ਡਾਊਨ ਟਾਊਨ ਵਧੀਆ, ਇਟਸ ਨਾਟ ਕੰਜੈਸਟਡ, ਅਤੇ ਓਪਨ ਡਾਊਨ ਟਾਊਨ ਵਧੀਆ। Like we expected, look at the line. Seems like not ending. ਇਹ ਤਾਂ ਮੈਨੂੰ ਲੱਗਦਾ 2 ਘੰਟੇ ਈਜ਼ੀ 2 ਘੰਟੇ। ਅਤੇ ਆਹ ਪਿੱਛੇ ਬ੍ਰੌਡਵੇ, ਅਤੇ ਨਾਲੇ ਹਜੇ ਖੁੱਲ੍ਹਿਆ ਵੀ ਨਹੀਂ, 11 ਵਜੇ ਖੁੱਲ੍ਹਦਾ। ਸੋ 2 ਘੰਟੇ ਦੀ ਵੇਟ। ਅਤੇ ਪਿੱਛੇ ਬ੍ਰੌਡਵੇ ਆ, ਬ੍ਰੌਡਵੇ ਉੱਦਾਂ ਦਾ ਹੀ ਆ ਜਿੱਦਾਂ ਨਿਊ ਓਰਲੀਨਸ ਬਰਬਨ ਸਟਰੀਟ ਆ। ਅਤੇ ਬਾਕੀ ਦੇਖਦੇ ਹਾਂ ਕੀ ਹਾਈ ਪਿੱਛੇ ਕਹਿੰਦੀ, ਉਹ ਵੇਅਰ ਟੂ ਫਾਈਂਡ ਆਊਟ। ਹੇਅਰ ਇਜ਼ ਅ ਕਰੂ। ਕੈਨੇਡਾ ਕਿਸੇ ਵੀ ਰਾਈਟ ਸਾਈਡ ਹੋਗਾ ਕਿ ਵੈਕਸੀਨੇਸ਼ਨ ਰਿਕਾਰਡ ਚੈੱਕ ਕਰਦੇ ਨੇ। ਡਿਸਾਈਡਰ ਹਾਫ ਬਰਡ, ਅੱਧਾ ਮੁਰਗਾ, ਤੁਸੀਂ ਅੱਧਾ ਮੁਰਗਾ। ਆਈ ਟੇਕ ਲਾਰਜ ਡਾਰਕ ਮੀਟ। ਇਹ ਚਾਚਾ ਜੀ ਸਾਡੇ, ਇਹ ਪਹਿਲੀ ਵਾਰੀ ਆਏ ਨੇ ਵਲੌਗ 'ਚ ਯੂ ਐੱਸ ਏ ਪਹਿਲੀ ਵਾਰੀ। ਇਹ ਸਾਡੇ ਭਾਅ ਜੀ, ਇਹ ਯੂ ਐੱਸ ਪਹਿਲੀ ਵਾਰੀ ਆਏ ਨੇ, ਇਹਨਾਂ ਨੂੰ ਸਿੱਧਾ ਹੀ ਮੁਰਗਾ ਖਵਾਉਣ ਨੂੰ ਆਏ ਨੇ। ਇਹ ਬਾਪੂ ਜੀ ਨੂੰ ਤੁਸੀਂ ਪਹਿਲਾਂ ਵੇਖਿਆ ਹੋਇਆ, ਅਤੇ ਮੈਂ ਤਾਂ ਹਰ ਵਲੌਗ ਮੈਂ ਹੁੰਦਾ, ਹਰ ਚੀਜ਼ ਪਹੁੰਚਿਆ ਹੁੰਦਾ, ਇਹਨੂੰ ਕੋਈ ਕੰਮ ਨਹੀਂ। ਮੈਨਿਊ ਡਿਸਾਈਡ ਹੋ ਗਿਆ ਕੀ ਖਾਣਾ ਹੈ, ਅਤੇ ਉਹਨਾਂ ਨੇ ਡੋਰ ਵੀ ਖੋਲ੍ਹਤਾ। ਹੁਣ ਮੈਨੂੰ ਲੱਗਦਾ ਹੁਣ ਲਾਈਨ ਮੂਵ ਕਰ ਜਾਏਗੀ, ਲੱਗਦਾ ਠੀਕ ਆ। ਹੈਲੋ, ਚੀਅਰਸ ਫਰੋਮ ਨੈਸ਼ਵਿਲ ਹੌਟੀ ਚਿਕਨ। ਮੁਰਗਾ ਕਰਤਾ ਜੀ ਔਡਰ, ਅਤੇ ਲੋਕਲ ਬੀਅਰ ਪੀ ਰਹੇ ਹਾਂ ਜਿੱਦਾਂ ਕਿ ਮੈਨੂੰ ਪਸੰਦ ਆ, ਲੋਕਲ ਟਰਾਈ ਕਰਨੀ ਚਾਹੀਦੀ। ਬਿਜ਼ਨਸ ਐਨਲਿਸਟ ਵੀ ਉਹੀ ਕਰਦੇ ਸੀ, ਬਟ ਉਹਨਾਂ ਨੇ ਚੇਂਜ ਕਰ ਦਿੱਤਾ। ਦੇਖਦੇ ਹਾਂ ਚਿਕਨ 'ਚ ਕੀ ਗੱਲਬਾਤ ਹੈ। 31 ਨੰਬਰ ਸਾਡਾ ਨੰਬਰ ਵੇਖ ਕੇ ਉਹਨਾਂ ਨੇ ਆ ਜਾਣਾ, ਅਤੇ ਲਾਈਨ ਮੈਨੂੰ ਲੱਗਦਾ ਹੋਰ ਵੱਡੀ ਹੋਈ ਆ। ਵੀ ਤਿਆਰੀ ਹੈ ਫਿਰ, ਤਿਆਰੀ ਖਾਣ ਦੀ ਤਿਆਰੀ ਹੈ।
ਇਹ ਜਿਹੜੇ ਪਹਿਲੀ ਵਾਰੀ ਆਏ ਨੇ ਨਵੇਂ ਨਵੇਂ ਅਮਰੀਕਾ ਆਏ ਨਵੇਂ ਨਵੇਂ ਆਏ ਨੇ ਇਹ ਇੱਥੇ ਇਹਨਾਂ ਨੂੰ ਹੋ ਗਏ 20 ਸਾਲ ਇੱਕ ਹਰੀ ਟੋਪੀ 20 ਸਾਲ ਦੀ ਉਮਰ ਨਹੀਂ ਮੇਰੀ 20 ਸਾਲ ਹੋ ਗਏ We are all young adults, 20 and below, drinking beer in Nashville. Oh, sound like a sad order, but I ain't. Bandai bought a line, he bought a line. Oh, Morga, yeah, I'll wait. Bread the chicken, man. ਖਾ ਕੇ ਦੱਸਦੇ ਕਿੱਦਾਂ ਦਾ ਜੀ ਵਿੱਚ ਹੋ ਗਈ ਬਾਰਿਸ਼ ਸ਼ੁਰੂ ਬਟ ਚਿਕਨ ਸੀਗਾ ਬਹੁਤ ਘੈਂਟ ਬਹੁਤ ਸਵਾਦ ਸੀ ਜ਼ਿਆਦਾ ਸਪਾਈਸੀ ਨਹੀਂ ਸੀਗਾ ਇਟ ਵਾਜ਼ ਗੁੱਡ ਸਪਾਈਸ ਵਧੀਆ ਲੱਗਿਆ ਬਹੁਤ ਇੱਥੇ ਦਾ ਮਸ਼ਹੂਰ ਚਿਕਨ ਅਤੇ ਹੁਣ ਆਪਾਂ ਜਾ ਰਹੇ ਹਾਂ ਕਿਸੇ ਮਿਊਜ਼ੀਅਮ 'ਚ ਬਾਰਿਸ਼ ਫਿਰ ਬੰਦ ਹੋ ਗਈ ਆ ਵੀ ਕਿਹੜੇ ਮਿਊਜ਼ੀਅਮ ਜਾ ਰਹੇ ਰੇਮਨ ਦੇਖਦੇ ਹਾਂ ਕੀ ਕੀ ਹਿਸਾਬ ਹੈ ਔਰ ਸਾਹਮਣੇ ਬੰਦਾ ਹੀ ਜਿਹਨੇ ਰੇਮੈਂਡ ਸਟੇਜ 'ਤੇ ਪਰਫੋਰਮ ਕੀਤਾ ਸੀਗਾ ਅਤੇ ਅੰਦਰ ਰਿਕਾਰਡਿੰਗ ਅਲਾਊਡ ਨਹੀਂ ਹੈਗੀ ਸੋ ਵੀ ਆਰ ਨਾਟ ਗੋਇੰਗ ਵੀ ਆਰ ਗੋਇੰਗ ਟੂ ਚੈੱਕ ਆਊਟ ਅਨਦਰ ਮਿਊਜ਼ੀਅਮ ਉਹ ਜੀ ਬਾਰਿਸ਼ ਹੋ ਰਹੀ ਹੈ ਅਤੇ ਆਪਾਂ ਸੋਚਿਆ ਕਿ ਥੋੜ੍ਹੀ ਜਿਹੀ ਕਾਫੀ ਪੀ ਲਿੱਤੀ ਹੈ ਫਿਰ ਅਗਲੇ ਜਗ੍ਹਾ ਜਾਵਾਂਗੇ ਥੋੜ੍ਹੀ ਜਿਹੀ ਬਾਰਿਸ਼ ਰੁਕ ਜੇ ਥੋੜ੍ਹਾ ਜਿਹਾ ਕੰਮ ਖਰਾਬ ਕਰਤਾ ਬਾਰਿਸ਼ ਨੇ ਬਟ ਕੋਈ ਨਹੀਂ ਕਾਫੀ ਪੀ ਕੇ ਫਿਰ ਚੱਲਦੇ Elixir coffee. ਇਹ ਸਾਡੇ ਦੋ ਹੀਰੋ ਇਹਨਾਂ ਦੀ ਵੀ ਖਿੱਚੋ ਮੇਰੀ ਵੀ ਖਿੱਚੋ Cheers to the second cup of coffee. ਅਸਲ 'ਚ ਨਾ ਉਹ ਫਰਾਈਡ ਚਿਕਨ ਖਾ ਕੇ ਸੁਸਤੀ ਜੀ ਆ ਗਈ ਸਾਰਿਆਂ ਨੂੰ ਹੋਪਫੁਲੀ ਕਾਫੀ ਵੇਕਸ ਮੀ ਅਪ ਅਤੇ ਨਾਲੇ ਬਾਰਿਸ਼ ਵੀ ਥੋੜ੍ਹੀ ਜਿਹੀ ਰੁਕ ਗਈ ਆ ਅਤੇ ਹੁਣ ਦੂਜੇ ਮਿਊਜ਼ਿਕ ਆਡੀਟੋਰੀਅਮ ਜਾਂ ਮਿਊਜ਼ੀਅਮ 'ਚ ਜਾਣ ਦੀ ਕੋਸ਼ਿਸ਼ ਹੈ ਦੇਖਦੇ ਹਾਂ ਕਿੱਥੇ ਤੱਕ ਪਹੁੰਚਦੇ ਹਾਂ ਲਓ ਜੀ ਬ੍ਰਿਜ 'ਤੇ ਪਹੁੰਚ ਗਏ ਅਤੇ ਵਧੀਆ ਠੀਕ ਠਾਕ ਡਾਊਨ ਟਾਊਨ ਹੈ ਛੋਟੀ ਜਿਹੀ ਸਕਾਈਲਾਈਨ ਬਰਡ ਰੈਂਟ ਕੀਤੀ ਸੀ ਹੁਣ ਨੋ ਪਾਰਕਿੰਗ ਜ਼ੋਨ 'ਚ ਅਤੇ ਉਹਨੂੰ ਵਾਪਸ ਛੱਡ ਕੇ ਆਉਣਾ ਪੈਣਾ ਬਟ ਐਨੀਵੇਜ਼ ਆਈ ਥਿੰਕ ਛੋਟਾ ਜਿਹਾ ਵਲੌਗ ਵਧੀਆ ਜਿਹਾ ਬਣ ਗਿਆ ਅੱਜ ਦੇ ਦਿਨ ਦਾ ਬਾਕੀ ਰਾਤੀ ਬ੍ਰੌਡਵੇ 'ਤੇ ਵਾਪਸ ਆਉਣਾ ਅਤੇ ਉਦੋਂ ਜੇ ਥੋੜ੍ਹੀ ਬਹੁਤ ਰਿਕਾਰਡਿੰਗ ਹੋ ਸਕਦੀ ਤਾਂ ਕਰਾਂਗੇ ਨਹੀਂ ਤਾਂ ਮਿਲਦੇ ਹਾਂ ਕੱਲ੍ਹ ਕੱਲ੍ਹ ਆਪਾਂ ਜਾਣਾ ਜੈਕ ਡੇਨੀਅਲਸ ਡਿਸਟਿਲਰੀ ਅਤੇ ਉੱਥੇ ਦੀ ਵਲੌਗਿੰਗ ਕਰਾਂਗੇ ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ